ਤੁਹਾਨੂੰ ਕਿੱਦਾਂ ਦਾ ਮੇਕਅਪ ਚਾਹੀਦਾ? ਮੈਨੂੰ ਬਹੁਤ ਇੱਕ ਸਟਲ ਲੁੱਕ ਚਾਹੀਦੀ ਆ ਜਿਹਦੇ ਵਿੱਚ ਗਲਿਟਰੀ ਆਈਜ਼ ਹੋਣ ਤੇ ਲਿਪਸ ਦਾ ਜਿਹੜਾ ਕਲਰ ਹੋਏਗਾ ਨਿਊਡ ਸ਼ੇਡ 'ਚ ਹੋਵੇ। ਸੋ ਬਹੁਤ ਸੋਹਣਾ ਮੇਕਅਪ ਚਾਹੀਦਾ। ਇਹ ਮੇਰੀ ਫਾਈਨਲ ਲੁੱਕ ਆ ਐਂਡ ਇਹਨਾਂ ਨੇ ਬਹੁਤ ਵਧੀਆ ਮੇਕਅਪ ਕੀਤਾ ਤੇ ਮੈਂ ਸਭ ਨੂੰ ਇਹੀ ਸੁਜੈਸਟ ਕਰੂੰਗੀ ਅਗਰ ਲੁਧਿਆਣੇ ਦੇ ਵਿੱਚ ਕਿਸੇ ਨੇ ਮੇਕਅਪ ਕਰਵਾਉਣਾ ਆ ਤੇ ਇਹਨਾਂ ਦੇ ਕੋਲ ਕਰਵਾਉਣ। ਮੈਂ ਇਹਨਾਂ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ ਤੇ ਵੈਸੇ ਤਾਂ ਜਿਹੜਾ ਮਤਲਬ ਕਿ ਨਾਮ ਹੈਗਾ ਪੈਵੀ ਮੇਕਅਪ ਆਰਟਿਸਟ ਦੇ ਨਾਮ ਤੇ ਆ ਤੇ ਬਹੁਤ ਵਧੀਆ ਲੁੱਕ ਦਿੰਦੇ ਆ। ਸਭ ਤੋਂ ਵਧੀਆ ਲੁੱਕ ਮਤਲਬ ਇਹਨਾਂ ਦੀ ਹੁੰਦੀ ਆ ਮੇਕਅਪ ਦੇ ਵਿੱਚ। ਥੈਂਕ ਯੂ।